ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸਾਰੇ ਬਹੁਤ ਵਧੀਆ ਹੋਣਗੇ। ਤੇ ਅੱਜ ਆਪਾਂ ਗੱਲ ਕਰਾਂਗੇ ਕ੍ਰਿਟੀਕਲ ਇਲਨੈਸ ਇੰਸ਼ੋਰੈਂਸ ਦੇ ਬਾਰੇ ਵਿੱਚ। ਕ੍ਰਿਟੀਕਲ ਇਲਨੈਸ ਇੰਸ਼ੋਰੈਂਸ ਇਹ ਕੀ ਹੈ, ਕਿਹਦੇ ਲਈ ਜ਼ਰੂਰੀ ਹੈ, ਕਿੰਨੀ ਕਵਰੇਜ ਲੈਣੀ ਜ਼ਰੂਰੀ ਹੈ, ਇਹ ਸਾਰਾ ਜਿਹੜਾ ਹੈ ਆਪਾਂ ਡਿਸਕਸ ਕਰਾਂਗੇ ਇਸ ਵੀਡੀਓ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਕਿ ਕ੍ਰਿਟੀਕਲ ਇਲਨੈਸ ਇੰਸ਼ੋਰੈਂਸ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੇ ਕੀ ਕੀਤਾ ਹੋਇਆ ਆ ਕਿ ਇੱਕ ਇੰਸ਼ੋਰੈਂਸ ਬਣਾਈ ਹੋਈ ਹੈ ਕ੍ਰਿਟੀਕਲ ਇਲਨੈਸ ਇੰਸ਼ੋਰੈਂਸ ਜਿਹਨੂੰ ਕਿਹਾ ਜਾਂਦਾ ਹੈ। ਉਹਦੇ ਵਿੱਚ ਜਿਹੜਾ 25 ਮੇਜਰ ਡਿਸੀਜ਼ਸ ਆਉਂਦੀਆਂ ਨੇ, ਜਿਨ੍ਹਾਂ ਵਿੱਚੋਂ ਜਿਹੜੀਆਂ ਮੇਨ ਕੀ ਮੈਂ ਤੁਹਾਨੂੰ ਦੱਸਾਂਗੀ, ਤੇ ਬਾਕੀ ਤੁਸੀਂ ਜਿਹੜੀ ਲਿਸਟ ਇੰਟਰਨੈਟ ਤੇ ਚੈੱਕ ਕਰ ਸਕਦੇ ਹੋ ਇਹਦੀ। ਉਹਦੇ ਵਿੱਚ ਕੈਂਸਰ ਆ ਜਾਂਦਾ ਆ, ਹਾਰਟ ਅਟੈਕ ਆ ਜਾਂਦਾ, ਸਟ੍ਰੋਕ ਆ ਜਾਂਦਾ, ਕਿਡਨੀ ਫੇਲੀਅਰ ਆ ਜਾਂਦਾ ਆ, ਤੇ ਕੋਮਾ ਆ ਜਾਂਦਾ ਆ। ਹੋਰ ਕਾਫੀ ਸਾਰੇ ਜਿਹੜੇ ਨੇ ਇਹਦੇ ਵਿੱਚ ਡਿਸੀਜ਼ਸ ਜਿਹੜੀਆਂ ਆ ਤੁਸੀਂ ਲਿਸਟ ਜਿਹੜੀ ਆ ਉਹ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਮੈਂਸ਼ਨ ਕਰ ਦਾਂਗੀ, ਤੁਸੀਂ ਸਾਰੇ ਚੈੱਕ ਕਰ ਸਕਦੇ ਹੋ। ਤੇ ਇਹ ਜਿਹੜੀਆਂ 25 ਮੇਜਰ ਡਿਸੀਜ਼ਸ ਹੁੰਦੀਆਂ ਨੇ ਜਿਨ੍ਹਾਂ ਤੇ ਬਹੁਤ ਜ਼ਿਆਦਾ ਜਿਹੜਾ ਆ ਆਪਣੇ ਐਕਸਪੈਂਸਿਸ ਜਿਹੜੇ ਨੇ ਉਹ ਆ ਜਾਂਦੇ ਨੇ, ਆਪਣੇ ਮੈਡੀਕਲ ਐਕਸਪੈਂਸਿਸ ਕਾਫੀ ਜ਼ਿਆਦਾ ਹੋ ਜਾਂਦੇ ਨੇ। ਇੱਕ ਹਿਸਾਬ ਨਾਲ ਆਪਣੀ ਜੋਬ ਵੀ ਜਿਹੜੀ ਆਪਾਂ ਛੱਡ ਦਿੱਤੀ ਹੁੰਦੀ ਹੈ, ਤੇ ਆਪਣੇ ਜਿਹੜੇ ਆ ਆਪਣੇ ਐਕਸਪੈਂਸਿਸ ਜਿਹੜੇ ਆ ਉਹਨਾਂ ਨੂੰ ਕਵਰ ਕਰਨ ਦੇ ਲਈ ਕ੍ਰਿਟੀਕਲ ਇਲਨੈਸ ਇੰਸ਼ੋਰੈਂਸ ਲੈਣੀ ਜਿਹੜੀ ਆ ਉਹ ਬਹੁਤ ਜ਼ਰੂਰੀ ਹੈ। ਹੁਣ ਇਹਨਾਂ 25 ਡਿਸੀਜ਼ਸ ਦੇ ਵਿੱਚੋਂ ਅਗਰ ਤੁਹਾਨੂੰ ਕਿਸੇ ਨੂੰ ਵੀ ਕੋਈ ਵੀ ਇਨਸਾਨ ਹੈ, ਅਗਰ ਉਹਨੂੰ ਕੋਈ ਇੱਕ ਵੀ ਇਹਨਾਂ ਦੇ ਵਿੱਚੋਂ ਡਿਸੀਜ਼ ਹੋ ਜਾਂਦੀ ਆ ਜਾਂ ਕੋਈ ਵੀ ਮੈਡੀਕਲ ਇਸ਼ੂ ਇਹਨਾਂ ਵਿੱਚੋਂ ਇੱਕ ਅੱਧਾ ਵੀ ਆਉਂਦਾ ਹੈ, ਤਾਂ ਉਹਦੇ ਨਾਲ ਕੀ ਹੁੰਦਾ ਹੈ, ਤੁਹਾਨੂੰ ਜਿੰਨੀ ਤੁਸੀਂ ਕਵਰੇਜ ਲਈ ਹੁੰਦੀ ਹੈ ਉਹ ਤੁਹਾਨੂੰ ਸਾਰੀ ਕਵਰੇਜ ਜਿੰਨਾ ਅਮਾਊਂਟ ਹੁੰਦਾ ਹੈ ਤੁਹਾਨੂੰ ਇੰਸ਼ੋਰੈਂਸ ਕੰਪਨੀਜ਼ ਨੇ ਇੱਕੋ ਟਾਈਮ ਤੇ ਹੀ ਪੇ ਕਰ ਦੇਣਾ ਹੁੰਦਾ ਹੈ। ਤੇ ਉਹਦੇ ਲਈ ਕੀ ਹੁੰਦਾ ਆ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਪ੍ਰੋਸੈਸ ਕੀ ਹੁੰਦਾ ਹੈ ਕਿ ਤੁਹਾਡੀ ਜਿਹੜੀ ਮੈਡੀਕਲ ਅੰਡਰਰਾਈਟਿੰਗ ਹੁੰਦੀ ਹੈ ਉਹ ਐਡਵਾਂਸ ਵਿੱਚ ਜਦੋਂ ਤੁਸੀਂ ਇੰਸ਼ੋਰੈਂਸ ਲੈਣੀ ਹੁੰਦੀ ਹੈ ਉਸ ਤੋਂ ਪਹਿਲਾਂ ਹੀ ਜਿਹੜੀ ਉਹ ਹੋ ਜਾਣੀ ਹੁੰਦੀ ਹੈ। ਤੇ ਉਹਦੇ ਨਾਲ ਕੀ ਆ ਕਿ ਜਦੋਂ ਤੁਸੀਂ ਕਲੇਮ ਲੈਣਾ ਹੁੰਦਾ ਆ ਉਦੋਂ ਤੁਹਾਡਾ ਕੋਈ ਵੀ ਤੁਹਾਨੂੰ ਮੈਡੀਕਲ ਕੁਐਸਚਨ ਨਹੀਂ ਕੀਤਾ ਜਾਂਦਾ। ਜਸਟ ਕੀ ਆ, ਤੁਹਾਨੂੰ ਜਿਹੜੀ ਤੁਹਾਡੀ ਰਿਪੋਰਟ ਆਈ ਹੁੰਦੀ ਹੈ ਕੋਈ, ਉਹ ਤੁਸੀਂ ਸ਼ੋਅ ਕਰ ਸਕਦੇ ਹੋ ਕਿ ਤੁਹਾਨੂੰ ਇਹ ਵਾਲਾ ਕੋਈ ਵੀ ਨਾ ਵਿੱਚੋਂ ਮੈਡੀਕਲ ਇਸ਼ੂ ਹੈ, ਤੇ ਤੁਹਾਨੂੰ ਇੰਸ਼ੋਰੈਂਸ ਕੰਪਨੀਆਂ ਜਿਹੜੀਆਂ ਨੇ ਉਹ ਇੱਕੋ ਟਾਈਮ ਤੇ ਤੁਹਾਡਾ ਸਾਰੀ ਜਿਹੜੀ ਕਵਰੇਜ ਉਹ ਤੁਹਾਨੂੰ ਦੇ ਦੇਣਗੀਆਂ। ਤੇ ਹੁਣ ਇਹ ਦੋ ਤਰੀਕੇ ਨਾਲ ਪ੍ਰੋਵਾਈਡ ਕੀਤੀ ਜਾਂਦੀ ਹੈ। ਪਹਿਲਾਂ ਤਾਂ ਹੈ ਇਹਦੇ ਵਿੱਚ ਕਿ 25 ਡਿਸੀਜ਼ਸ ਵਾਲੀ ਹੁੰਦੀ ਆ, ਤੇ ਇੱਕ ਇਹਦੇ ਵਿੱਚ ਕੀ ਹੈ, ਓਨਲੀ 4 ਡਿਸੀਜ਼ਸ ਜਿਹੜੀਆਂ ਨੇ ਉਹ ਕਵਰ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਵਿੱਚ ਹਾਰਟ ਅਟੈਕ ਆਉਂਦਾ ਆ, ਕੈਂਸਰ ਆਉਂਦਾ ਆ, ਸਟ੍ਰੋਕ ਆਉਂਦਾ ਆ, ਤੇ ਕੋਮਾ ਆਉਂਦਾ ਆ। ਇਹ ਜਿਹੜੀਆਂ 4 ਜਿਹੜੀਆਂ ਬਿਮਾਰੀਆਂ ਨੇ ਇਹ ਸੈਪਰੇਟ ਵੀ ਕਵਰ ਹੋ ਜਾਂਦੀਆਂ ਨੇ, ਤੇ 25 ਜਿਹੜੀਆਂ ਉਹ ਵੀ ਕਵਰ ਹੋ ਜਾਂਦੀਆਂ ਨੇ। ਹੁਣ ਦੇਖਿਆ ਜਾਵੇ ਤਾਂ ਅੱਜ ਕੱਲ ਸਾਡੇ ਖਾਣ ਪੀਣ ਦੀਆਂ ਜਿਹੜੀਆਂ ਹੈਬਿਟਸ ਨੇ ਉਹ ਬਹੁਤ ਚੇਂਜ ਹੋ ਗਈਆਂ ਨੇ, ਤੇ ਸਾਡੇ ਕੋਲ ਇੰਨਾ ਵੀ ਕਿਸੇ ਕੋਲ ਜ਼ਿਆਦਾ ਟਾਈਮ ਨਹੀਂ ਕਿ ਕੋਈ ਐਕਸਰਸਾਈਜ਼ ਕਰ ਰਿਹਾ ਹੈ, ਜਾਂ ਤੇ ਈਵਨ ਕੋਈ ਕਰ ਵੀ ਰਿਹਾ ਹੈ, ਆਪਣੀ ਡਾਈਟ ਵੀ ਫੋਲੋ ਕਰ ਰਿਹਾ ਹੈ, ਫਿਟਨੈਸ ਵੀ ਪ੍ਰੋਪਰ ਹੈ, ਬਟ ਟਾਈਮ ਦਾ ਪਤਾ ਨਹੀਂ ਲੱਗਦਾ ਕਿ ਕਦੋਂ ਕਿਸੇ ਟਾਈਮ ਵੀ ਜਿਹੜਾ ਕਿ ਮੈਡੀਕਲ ਇਸ਼ੂ ਸਾਨੂੰ ਆ ਜਾਣਾ ਹੁੰਦਾ ਹੈ। ਉਹਨਾਂ ਚੀਜ਼ਾਂ ਤੋਂ ਅਵੇਅਰ ਰਹਿਣ ਦੇ ਲਈ, ਉਹਨਾਂ ਚੀਜ਼ਾਂ ਨੂੰ ਕਵਰ ਕਰਨ ਦੇ ਲਈ ਕਿ ਤੁਹਾਨੂੰ ਐਮਰਜੈਂਸੀ ਇੱਕ ਟਾਈਮ ਤੇ ਤੁਹਾਨੂੰ ਸਾਰੇ ਐਕਸਪੈਂਸਿਸ ਜਿਹੜੇ ਆ ਉਹ ਤੁਹਾਡੇ ਤੇ ਬਰਡਨ ਨਾ ਹੋ ਜਾਵੇ, ਇਸ ਲਈ ਤੁਹਾਨੂੰ ਆਪਣੀ ਕ੍ਰਿਟੀਕਲ ਇਲਨੈਸ ਇੰਸ਼ੋਰੈਂਸ ਜਿਹੜੀ ਉਹ ਜ਼ਰੂਰ ਲੈ ਕੇ ਰੱਖਣੀ ਚਾਹੀਦੀ ਹੈ। ਤੇ ਨੈਕਸਟ ਆਪਾਂ ਗੱਲ ਕਰਾਂਗੇ ਇਹ ਜਿਹੜੀ ਇੰਸ਼ੋਰੈਂਸ ਆਪਾਂ 10 ਸਾਲ ਤੱਕ ਦੀ ਹੁੰਦੀ ਆ, ਆਪਾਂ 20 ਸਾਲ ਤੱਕ ਦੀ ਲੈ ਸਕਦੇ ਹਾਂ, 65 ਦੀ ਏਜ ਤੱਕ ਲੈ ਸਕਦੇ ਹਾਂ, 75 ਦੀ ਏਜ ਤੱਕ ਲੈ ਸਕਦੇ ਹਾਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਦੇ ਵਿੱਚ ਸਾਡੀ ਮੈਡੀਕਲ ਅੰਡਰਰਾਈਟਿੰਗ ਜਿਹੜੀ ਹੈ, ਕਈਆਂ ਦਾ ਮੈਡੀਕਲ ਵੀ ਆ ਜਾਂਦਾ ਹੈ, ਸਾਨੂੰ ਬਲੱਡ ਟੈਸਟ ਵਗੈਰਾ ਕਰਵਾਉਣੇ ਪੈਂਦੇ ਨੇ, ਤੇ ਅਗਰ ਸਾਨੂੰ ਉਸ ਟਾਈਮ ਤੇ ਸਾਡਾ ਕੋਈ ਵੀ ਸਾਨੂੰ ਮੈਡੀਕਲ ਇਸ਼ੂ ਨਹੀਂ ਹੁੰਦਾ ਤਾਂ ਸਾਡੀ ਇੰਸ਼ੋਰੈਂਸ ਦਾ ਜਿੰਨਾ ਰੇਟ ਹੁੰਦਾ ਹੈ ਸਾਨੂੰ ਐਜ਼ ਇਟ ਇਜ਼ ਹੀ ਇੰਸ਼ੋਰੈਂਸ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਂਦੀ ਹੈ। ਅਦਰਵਾਈਜ਼ ਤੁਹਾਨੂੰ ਅਗਰ ਤੁਹਾਡੇ ਲਾਈਕ ਬਲੱਡ ਟੈਸਟ ਕੀਤਾ ਆ ਤਾਂ ਉਹਦੇ ਵਿੱਚ ਤੁਹਾਨੂੰ ਉਹਨਾਂ ਨੂੰ ਕੁਝ ਨਜ਼ਰ ਆਉਂਦਾ ਆ, ਕਿਸੇ ਨੂੰ ਕੋਈ ਬਲੱਡ ਸ਼ੂਗਰ ਜਾਂ ਕੁਝ ਵੀ ਉਹਨਾਂ ਨੂੰ ਵਿੱਚ ਮਿਲਦਾ ਹੈ ਤੁਹਾਡੇ ਬਲੱਡ ਦੇ, ਤਾਂ ਤੁਹਾਡੀ ਜਿਹੜੀ ਪਾਲਿਸੀ ਜਿਹੜੀ ਤੁਸੀਂ ਲੈਣੀ ਹੁੰਦੀ ਉਹ ਥੋੜੀ ਬਹੁਤੀ ਰੇਟਡ ਹੋ ਸਕਦੀ ਹੈ, ਲਾਈਕ ਉਹਦਾ ਰੇਟ ਜਿਹੜਾ ਉਹ ਵੱਧ ਸਕਦਾ ਹੈ। ਤੇ ਹੁਣ ਬਹੁਤ ਸਾਰੇ ਜਿਹੜੇ ਹੁੰਦੇ ਨੇ ਲੋਕ, ਉਹਨਾਂ ਦਾ ਇਹ ਕੁਐਸਚਨ ਹੁੰਦਾ ਹੈ ਕਿ ਸਾਰਾ ਪੈਸਾ ਅਸੀਂ ਪੇ ਹੀ ਕਰਨਾ ਹੁੰਦਾ ਹੈ, ਸਾਨੂੰ ਵਾਪਸ ਨਹੀਂ ਕੁਝ ਵੀ ਮਿਲਦਾ ਹੈ ਨਾ। ਤੇ ਉਸ ਕੇਸ ਦੇ ਵਿੱਚ ਕੀ ਆ, ਸਾਨੂੰ ਇਹਦੇ ਵਿੱਚ ਇੱਕ ਰਿਫੰਡ ਆਪਸ਼ਨ ਦਿੱਤੀ ਹੁੰਦੀ ਹੈ ਕਿ ਅਸੀਂ ਜਿਹੜੀ ਸਾਡੀ ਮਨੀ ਆ ਅਸੀਂ ਰਿਫੰਡ ਲੈ ਸਕਦੇ ਹਾਂ ਉਹਦਾ, ਤੇ ਉਹਦੇ ਲਈ ਸਪੈਸ਼ਲ ਸਾਨੂੰ ਇੱਕ ਆਪਸ਼ਨ ਐਡ ਕਰਨੀ ਪੈਂਦੀ ਹੈ। ਅਦਰਵਾਈਜ਼ ਕੀ ਆ, ਸਾਡੀ ਜਿਹੜੀ ਆਪਾਂ ਇੰਸ਼ੋਰੈਂਸ ਨਾਰਮਲ ਲੈਣੀ ਹੁੰਦੀ ਆ ਉਹਦੇ ਵਿੱਚ ਰਿਫੰਡ ਆਪਸ਼ਨ ਜਿਹੜੀ ਉਹ ਨਹੀਂ ਹੁੰਦੀ, ਇਹ ਸਾਨੂੰ ਖੁਦ ਐਡ ਕਰਨੀ ਪੈਂਦੀ ਹੈ। ਉਹਦੇ ਨਾਲ ਥੋੜੀ ਬਹੁਤੀ ਜਿਹੜੇ ਚਾਰजेस ਉਹ ਵੱਧ ਜਾਂਦੇ ਨੇ, ਬਹੁਤ ਜ਼ਿਆਦਾ ਨਹੀਂ, ਥੋੜਾ ਲਿਟਲ ਬਿਟ ਜਿਹੜਾ ਉਹਨੂੰ ਫਰਕ ਪੈ ਜਾਂਦਾ ਹੈ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿਹਦੇ ਲਈ ਜ਼ਰੂਰੀ ਹੈ। ਆਈ ਵੁੱਡ ਸੇ ਕਿ ਹਰ ਇੱਕ ਇਨਸਾਨ ਜੋ ਕਿ ਇਸ ਟਾਈਮ ਕੈਨੇਡਾ ਵਿੱਚ ਹੈ ਉਹਦੇ ਲਈ ਕ੍ਰਿਟੀਕਲ ਇਲਨੈਸ ਇੰਸ਼ੋਰੈਂਸ ਜਿਹੜੀ ਉਹ ਬਹੁਤ ਜ਼ਰੂਰੀ ਹੈ। ਆਈਦਰ ਦੇ ਆਰ PR ਔਨ ਵਰਕ ਪਰਮਿਟ, ਦੇ ਆਰ ਸਟੂਡੈਂਟ ਔਰ ਦੇ ਆਰ ਸਿਟੀਜ਼ਨ। ਸੋ ਇੱਕ ਬਹੁਤ ਵਧੀਆ ਆਪਸ਼ਨ ਹੈ ਕਿ ਜਿਹੜੀਆਂ ਕੰਪਨੀਜ਼ ਨੇ ਉਹ ਵਰਕ ਪਰਮਿਟ ਹੋਲਡਰ ਜਿਹੜੇ ਆ ਉਹਨਾਂ ਨੂੰ $50,000 ਤੱਕ ਦੀ ਜਿਹੜੀ ਆ ਉਹ ਕਵਰੇਜ ਪ੍ਰੋਵਾਈਡ ਕਰਦੀਆਂ ਨੇ ਫॉर ਕ੍ਰਿਟੀਕਲ ਇਲਨੈਸ ਇੰਸ਼ੋਰੈਂਸ। ਤੇ ਸਟੂਡੈਂਟਸ ਜਿਹੜੇ ਨੇ ਅਗਰ ਉਹਨਾਂ ਨੂੰ 1 ਸਾਲ ਹੋ ਗਿਆ ਹੋਇਆ ਕੈਨੇਡਾ ਦੇ ਵਿੱਚ ਤਾਂ ਉਹ ਵੀ ਆਪਣੀ ਕ੍ਰਿਟੀਕਲ ਇੰਸ਼ੋਰੈਂਸ ਲੈ ਸਕਦੇ ਨੇ। ਤੇ ਜਿਹੜੇ PR ਸਿਟੀਜ਼ਨ ਨੇ ਉਹਨਾਂ ਲਈ ਕੋਈ ਲਿਮਿਟ ਨਹੀਂ ਹੁੰਦੀ ਤੇ ਮਿਨੀਮਮ ਤੁਸੀਂ $50,000 ਆਪਣੀ ਇੰਸ਼ੋਰੈਂਸ ਜ਼ਰੂਰ ਲਓ। ਅਗਰ ਤੁਸੀਂ PR ਸਿਟੀਜ਼ਨ ਹੋ ਤਾਂ ਆਪਣੀ 1 ਲੱਖ ਤੱਕ ਦੀ ਜਿਹੜੀ ਇੰਸ਼ੋਰੈਂਸ ਜ਼ਰੂਰ ਲੈ ਕੇ ਰੱਖੋ। ਤੇ ਹੁਣ ਲਾਸਟ ਦੇ ਵਿੱਚ ਆਪਾਂ ਇਹੀ ਕਹਾਂਗੇ ਕਿ ਇਹ ਵੀਡੀਓ ਤੁਹਾਨੂੰ ਜੇ ਵਧੀਆ ਲੱਗੇ ਹੋਵੇ ਲਾਈਕ ਤੇ ਸਬਸਕ੍ਰਾਈਬ ਕਰਿਓ ਤਾਂ ਆਪਾਂ ਹੋਰ ਵੀ ਜਿਹੜੀਆਂ ਇੰਸ਼ੋਰੈਂਸ ਦੇ ਰਿਲੇਟਡ ਜਿਹੜੀਆਂ ਵੀਡੀਓਜ਼ ਬਣਾਵਾਂਗੇ। ਤੇ ਇੱਕ ਤਰ੍ਹਾਂ ਦੀ ਅਵੇਅਰਨੈਸ ਹੈ ਕਿ ਇੰਸ਼ੋਰੈਂਸ ਜ਼ਰੂਰ ਲੈ ਕੇ ਰੱਖੋ। ਆਪਣੇ ਐਕਸਪੈਂਸਿਸ ਜਿਹੜੇ ਆ ਉਹਨਾਂ ਨੂੰ ਕਵਰ ਕਰਨ ਦਾ ਇੱਕ ਤਰੀਕਾ ਰੱਖੋਗੇ ਇਨ ਕੇਸ ਅਗਰ ਕੋਈ ਵੀ ਤੁਹਾਨੂੰ ਰਿਸਕ ਆਉਂਦਾ ਹੈ ਆਈਦਰ ਦੇ ਕੋਈ ਮੈਡੀਕਲ ਇਸ਼ੂ ਆਉਂਦਾ ਜਾਂ ਕੋਈ ਕੁਛ ਵੀ ਤੁਹਾਨੂੰ ਐਵੇਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਹਾਡੇ ਕੋਲ ਇੰਸ਼ੋਰੈਂਸ ਜਿਹੜੀ ਹੋਣੀ ਬਹੁਤ ਜ਼ਰੂਰੀ ਹੈ। ਕਿਉਂਕਿ ਜਦੋਂ ਤੁਹਾਨੂੰ ਇੰਸ਼ੋਰੈਂਸ ਚਾਹੀਦੀ ਹੁੰਦੀ ਹੈ ਤਾਂ ਤੁਹਾਨੂੰ ਇੰਸ਼ੋਰੈਂਸ ਨਹੀਂ ਮਿਲਦੀ ਤੇ ਤੁਹਾਨੂੰ ਇੰਸ਼ੋਰੈਂਸ ਉਦੋਂ ਲੈ ਕੇ ਰੱਖਣੀ ਚਾਹੀਦੀ ਹੈ ਜਦੋਂ ਤੁਹਾਨੂੰ ਲੋੜ ਨਹੀਂ ਹੁੰਦੀ। ਥੈਂਕ ਯੂ ਸੋ ਮਚ। ਜੇ ਵੀਡੀਓ ਵਧੀਆ ਲੱਗੀ ਹੋਵੇ ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਥੈਂਕ ਯੂ।